ਸੰਦੀਪ ਸਾਹਿਬ ਕੱਲ ਅਸੀਂ ਟਰਾਈ ਕਰਦੇ ਸੀਗੇ ਭਾਈ ਮੋਕਮ ਸਿੰਘ ਉਹਨਾਂ ਨਾਲ ਗੱਲ ਕਰਨ ਦੀ ਪਰ ਅਨਫੋਰਚੂਨੇਟਲੀ ਸਾਡਾ ਫੋਨ ਲੱਗਿਆ ਨਹੀਂਗਾ। ਓਕੇ, ਕੌਣ ਬੋਲ ਰਹੇ ਜੀ ਤੁਸੀਂ? ਮੈਂ ਬਲਜਿੰਦਰ ਸਿੰਘ ਬੋਲਦਾ ਜੀ, ਇੰਡੀਆਨਾ ਤੋਂ। ਬਲਜਿੰਦਰ ਸਿੰਘ ਜੰਡਿਆਲਾ ਗੁਰੂ ਤੋਂ? ਨਹੀਂ ਨਹੀਂ ਜੀ, ਇੰਡੀਆਨਾ। ਇੰਡੀਆਨਾ ਤੋਂ, ਯੂ ਐਸ। ਹਾਂਜੀ ਹਾਂਜੀ। ਅਤੇ ਪਹਿਲੀ ਗੱਲ ਤਾਂ ਸੰਧੂ ਸਾਹਿਬ ਤੁਹਾਡਾ ਕੁਐਸਚਨ ਇਹ ਆ ਵੀ ਬਲਿਊ ਸਟਾਰ ਆਪਰੇਸ਼ਨ ਰੋਕਿਆ ਜਾ ਸਕਦਾ ਸੀ ਕਿ ਨਹੀਂ ਜੀ? ਅਤੇ ਇਹਦਾ ਬਿਲਕੁਲ ਐਨ ਸੌਖਾ ਹੱਲ ਇਹ ਆ ਵੀ ਜਿਹੜਾ ਜਿਹੜੀ ਲੀਡਰਸ਼ਿਪ ਸੀਗੀ, ਅਕਾਲੀ ਲੀਡਰਸ਼ਿਪ ਸੀਗੀ, ਅਗਰ ਇਹ ਗੌਰਮੈਂਟ ਦਾ ਸਾਥ ਨਾ ਦਿੰਦੀ, ਸੈਂਟਰ ਗੌਰਮੈਂਟ ਦਾ ਜੀ, ਆਪਰੇਸ਼ਨ ਬਲਿਊ ਸਟਾਰ ਹੋ ਹੀ ਨਹੀਂ ਸੀ ਸਕਦਾ। ਓਕੇ, ਅਤੇ ਦੂਜੀ ਗੱਲ ਮੈਨੂੰ ਭਾਈ ਸਾਹਿਬ ਉਹਨਾਂ ਦੀ ਗੱਲ ਦਾ ਪਤਾ ਹੀ ਲੱਗਿਆ ਉਹਨਾਂ ਦੀ ਕੀ ਮਜਬੂਰੀ ਸੀਗੀ। ਹੁਣ ਜਦੋਂ ਆਪਾਂ ਕੋਈ ਬੰਦਾ ਚੰਗਾ ਕੰਮ ਕਰਕੇ ਜਾਂਦਾ ਸੰਧੂ ਸਾਹਿਬ ਇੱਥੋਂ ਦੁਨੀਆ ਤੋਂ, ਆਪਾਂ ਨੂੰ ਯਾਦ ਕਰਦੇ ਹਾਂ ਨਾ ਜੀ। ਅਤੇ ਜੇ ਕੋਈ ਮਾੜਾ ਕੰਮ ਕਰਕੇ ਜਾਂਦਾ ਉਹਨੂੰ ਕਿਉਂ ਨਹੀਂ ਅਸੀਂ ਯਾਦ ਕਰਦੇ? ਉਹਨੂੰ ਵੀ ਯਾਦ ਕਰਨਾ ਨਾ ਅਸੀਂ ਜਿਹਨੇ ਮਾੜਾ ਕੰਮ ਕੀਤਾ। ਜਿਵੇਂ ਉਹ ਕਹਿੰਦੇ ਸੀ ਹੁਣ ਟੌੜਾ ਸਾਹਿਬ ਦੀ ਅਸੀਂ ਗੱਲ ਨਹੀਂ ਕਰ ਸਕਦੇ, ਅਸੀਂ ਲੌਂਗੋਵਾਲ ਦੀ ਗੱਲ ਨਹੀਂ ਕਰ ਸਕਦੇ। ਜੇ ਇਹਨਾਂ ਬੰਦਿਆਂ ਨੇ ਸਿੱਖ ਕੌਮ ਨੂੰ ਬਿਲਕੁਲ ਐਨ ਕੰਗਾਰ 'ਤੇ ਲਿਆ ਕੇ ਖੜਾ ਦਿੱਤਾ ਜੀ, ਅਤੇ 101% ਇਹ ਉਸ ਵੇਲੇ ਲੀਡਰਸ਼ਿਪ ਦਾ ਪੂਰੀ ਮਿਲੀ ਭੁਗਤ ਸੀਗੀ, ਆਪਰੇਸ਼ਨ ਬਲਿਊ ਸਟਾਰ ਹੋਇਆ ਹੀ ਤਾਂ। ਨੰਬਰ 2, ਜਿਹੜੇ ਸਿੱਖ ਜਰਨੈਲ ਸੀਗੇ ਜੀ, ਇਹਨਾਂ ਦੇ ਵਿੱਚ ਮੈਂ ਤੁਹਾਨੂੰ ਇੱਕ ਯਾਦ ਕਰਾਉਣਾ ਚਾਹੁੰਦਾ, ਸ਼ਾਇਦ ਤੁਸੀਂ ਜਾਣਦੇ ਵੀ ਹੋ, ਮੇਰੇ ਖਿਆਲ 'ਚ ਇੱਕ ਅੱਧੀ ਵਾਰੀ ਤੁਹਾਡੇ ਨਾਲ ਗੱਲ ਵੀ ਉਹਨਾਂ ਦੀ ਹੋਈ ਸੀ, ਸਰਦਾਰ ਗੁਰਦਿਆਲ ਸਿੰਘ ਭੰਦੇਰ, ਮੇਰੇ ਪਿੰਡ ਤੋਂ ਹੀ ਨੇ। ਹਾਂਜੀ ਹਾਂਜੀ। ਹਾਂਜੀ, ਉਹ ਉਸ ਵੇਲੇ ਉੱਥੇ ਸੀਗੇ, ਅੰਮ੍ਰਿਤਸਰ ਉਹਨਾਂ ਦੀ ਡਿਊਟੀ ਸੀਗੀ ਜੀ, BSF ਦੇ ਉਸ ਵੇਲੇ, BSF ਦੇ ਉਸ ਵੇਲੇ DIG ਸਨ ਉੱਥੇ, GS ਭੰਦੇਰ। ਹਾਂਜੀ ਜੀ ਜੀ ਬਿਲਕੁਲ। ਤੇ ਉਹਨਾਂ ਨੂੰ ਕਿਹਾ ਗਿਆ ਸੀਗਾ ਵੀ ਤੁਸੀਂ ਕਰੋ ਅਟੈਕ, ਜੋ ਵੀ ਜਿਸ ਤਰ੍ਹਾਂ ਮਿਸਟਰ ਬਰਾੜ ਨਾਲ ਉਹਨਾਂ ਦੀ ਗੱਲ ਹੋਈ ਸੀ। ਅਤੇ ਉਹ ਮੈਂ ਤੁਹਾਨੂੰ ਰਿਕੁਐਸਟ ਕਰਦਾ ਵੀ ਅਗਰ ਤੁਹਾਡਾ ਟਾਈਮ ਲੱਗਦਾ ਉਹਨਾਂ ਨੂੰ ਵੀ ਕਿਤੇ ਲੈ ਕੇ ਆਵੋ। ਉਹਨਾਂ ਨੇ ਕਿੱਡੀ ਦਲੇਰੀ ਨਾਲ ਆਪਣਾ ਜਵਾਬ ਦਿੱਤਾ ਸੀ। ਅਗਰ ਸਿੱਖ ਕੋਈ, ਜਿਹੜੇ ਸਿੱਖ ਅਫਸਰ ਸੀਗੇ, ਅਗਰ ਕੋਈ ਦਲੇਰੀ ਨਾਲ ਮੂਹਰੇ ਜਵਾਬ ਦਿੰਦੇ ਵੀ ਅਸੀਂ ਇਹ ਕੰਮ ਨਹੀਂ ਕਰ ਸਕਦੇ ਜਾਂ ਸਾਨੂੰ ਇਹ ਕੰਮ ਆਪਦੇ ਟੀਕੇ ਨਾਲ ਕਰ ਲਿਓ, ਸਰਦਾਰ ਗੁਰਦਿਆਲ ਸਿੰਘ ਉਹਨਾਂ ਨੇ ਇਹੀ ਕਿਹਾ ਸੀ ਜੀ। ਇੱਥੇ ਤਾਂ ਬਹੁਤ ਸਿੱਖ ਇਸ ਵੇਲੇ ਆਏ ਹੋਏ ਨੇ ਅੰਦਰ, ਅਤੇ ਮੈਨੂੰ ਲੈਟ ਮੀ ਹੈਂਡਲ ਮਾਈ ਸੈਲਫ, ਅਤੇ ਲੇਕਿਨ ਉਹ ਕਹਿੰਦੇ ਸੀ ਗੋਲੀ ਚਲਾਓ, ਹੈ ਨਾ। ਮੇਰਾ ਕਹਿਣ ਦਾ ਮਤਲਬ ਵੀ ਰੋਕਿਆ ਜਾ ਸਕਦਾ, ਬਹੁਤ ਢੰਗ ਸੀਗੇ, ਤਰੀਕੇ ਸੀਗੇ, ਇਹਨਾਂ ਨੂੰ ਰੋਕਿਆ ਜਾ ਸਕਦਾ ਸੀਗਾ, ਪਰ ਕਿਉਂਕਿ ਜਿਹੜੀ ਲੀਡਰਸ਼ਿਪ ਆ ਉਹ ਮਿਲੀ ਹੋਈ ਸੀ। ਹੁਣ ਮੈਨੂੰ ਪਤਾ ਨਹੀਂ ਮੋਕਮ ਸਿੰਘ ਉਹਨਾਂ ਦੀ ਕੀ ਮਜਬੂਰੀ ਸੀ ਵੀ ਉਹ ਬਦਲ ਸਾਹਿਬ ਨੂੰ ਵੀ ਕਲੀਨ ਚਿੱਟ ਦਿੰਦੇ ਹੀ ਨਜ਼ਰ ਆਉਂਦੇ ਸੀਗੇ ਸਾਨੂੰ ਤਾਂ,